अस्सलामुअलैकुम की हाल चाल ने मेरे तमाम बहन भाई ने उम्मीद करना सारे ठीक हो गए जितने भी हो खुश रहो आबाद रहो हमेशा हंसते वसते रहो अलहमदिल्ला शुक्र अलहमदिल्ला बिल्कुल ठीक है। वेलकम जी एक नए मिला के तमाम बहन भाई खुश आमदीद करने सुबह बखैर गुड मॉर्निंग सुबह का टाइम आ बेगम जी ने सफाई सुथराई करनी बाकी जिन सारे गाली जी सफाई सुथराई होगी बाहर कौन आ गया बाहर दोस्त ही आया है खैर जाना है उधर मासी और बेगम ने क्या तीन चार दिन आएगा इन शाला आज इन्हें बेगम और लैके जाना है ना उधर उम्मी और लैके आवेंगे रात देर और उधर है। अस्सलाम वालेकुम सुनाओ गुजर साहब क्या हाल है भाई तबीयत ठीक है ठीक ठाक शुक्र अल्हम्दुलिल्लाह। ठंड नहीं सुबह सुबह लगदी भी ओ यार ठंड लग रही मैं एक मेहमान नु गया सी मुश्ताक छड करन ते बस हम ड्रॉप करके आ रहे हैं सही हो गया नजर पई मैं बड़ी मेहरबानी शुक्रिया थैंक यू और जनाब शुक्र रब दा करा मैं जानवर दी सा भाई और पूछ रहे हैं कि बाशी बारे हां बाशी बारे बाशी अंदर है बहुत ठंड बहुत मैं कह अल्लाह ना कर कोई मसला ना बने टाल लेते दोस्त ही क्लास फैलो तो चला गया हम जो ना बस जान लग गया गया मासी और आ जाने आ गया भाई जहाज और कम से कम जो मेरे ख्याल से शुरू कर लग गया गया क्योंकि कल जाना से आए थे हम देखने आ गया सूरत हाल बनती है फाइनली जो स्लेप जो भर दी है सॉरी भर कह रहा मतलब कि कड़ ली बाहर से इतने फिक्स कर दी हूँ तो जो बराई शराई कर लाँगे क्योंकि मेरे ख्याल सीमेंट भी पिया है यह भी पटीक है तो दूसरी जो बार वास्ते बनाई अजे तक तो अभी बनानी है यह जो टोरा फेरा करन लगी है जी बाकी जी एक आ निकली पी है यह वाली ये बार वास्ते चंगी मजबूत बनवाई है स्ट्रोंग करके ते एक आ सही नहीं बुझी जबरदस्त नहीं हो गया की आते ने चाह करा के लिए सुकन दी चमन औखी है फाइनली जेड़ा अलहमदुलिल्लाह शुक्र अलहमदुलिल्लाह यह काम ही परफेक्ट हो गया उत्ते जेना स्लेप चाक जेना फिक्स कर दी टी आर मरन दे रख चक बाकी साढ़ा तरगाल इन्हें मिट्टी हाँ बच गया मजबूत आ ना बड़ा स्ट्रोंग करके बनाया गया रोज रोज काम जी है टी आर हाँ हर से बच बचाओ भी होने है इंशाल्लाह यह काम होया कंप्लीट होने इंशाल्लाह आहिस्ता आहिस्ता जो है बाकी जो काम है जिम्मे के काफ़ी सारे है खास तौर पर गेट का फिर अगर जाके जो है वाशरूम के दरवाजा वगैरह तो पानी शानी फिर अगर इंशाल्लाह आहिस्ता आहिस्ता स्टेप बाय स्टेप इंशाल्लाह सारे करते जाएंगे इंशाल्लाह एक बार नहीं होंगे लेकिन इंशाल्लाह आहिस्ता आहिस्ता हो जाएंगे आज जो है ये बनाया इस जगह वास्ते बाकी तो काम जो थोड़े सामने आ गया के हो गया इधर रैंप शैंप बना देंगे पर थोड़ा पट पुट के हम जो है ये उत्ते लगा देंगे इंशाल्लाह स्टेप बाय स्टेप थोड़े थोड़े करके सारे काम होते जाएंगे क्लियर इंशाल्लाह। तो भाई ठंड बहुत आ दूसरी गल चलिया भाई जाज और हल के तोड़ता नहीं इतने पट्टे तो कल पता किता ने अज लै रहे हैं तो मैं क्या चलो जो रल के वेख लें गया तो लै ली मैं चलो ठीक हो गया हम चलने चल के वेखने जो भी सिचुएशन है मतलब वेख लें गया लदांदे पै गया तो अगर मासी और भी जाना है गया वो आने आ गया क्योंकि अब्बू और भी जाना आ गया अब्बू ही चले गया गया मुझे एक स्कूटर तो इन्ने पूरे नहीं आए मैं ऑलरेडी जो मासी और जाना आ गया तो उदू जो बाद आ जाएंगे अम्मी और लैके चलने इंशाल्लाह अल्लाह खैर करेगा बाकी तो सर्दी वाह ही आ गई है बहुत चलते पे आ गया तो मेरे ख्याल आ गया भाई शबाज और भी भाई जो बेचे है आ गया भरते पैन टिस्टा टिस्टा भरते पैन चलो मोड़स मोड़स ठला पैन ठंड वाह भाई है हाँ जी चलो जी हाँ जी इतने जो आ गया
ਲੇਕਿਨ ਭਾਈ ਉਹ ਜਨ ਘੰਟੇ ਕਿਦਾ ਕਰ ਵਾਹ ਵਾਹ ਦੇ ਸੁਭਾ ਆ ਵੀ ਆਇਆ ਬਹੁਤ ਮਿਸਤਰੀ ਮੰਗਾਇਆ ਹੋਇਆ ਸੀ ਇਹਨਾਂ ਨੇ ਦੋ ਗੇੜੇ ਵੀ ਇਹਨਾਂ ਲਾਮੇ ਵਿਜਵਾ ਤੇ ਕਹਿ ਰਹੇ ਸੀ ਉਹਨਾਂ ਨੇ ਕਾਫੀ ਤੰਗ ਕੀਤਾ ਸਖਤ ਲੋਕ ਵਿਜਵਾ ਦਿੰਨੇ ਆ ਮੈਂ ਕਿਹਾ ਮੇਰੇ ਮਿਸਤਰੀ ਬੈਠੇ ਹੋਏ ਸੀ ਬਾਕੀ ਮਿਹਰਬਾਨੀ ਹੁਣ ਕਹਿ ਰਹੇ ਤੁਸੀਂ ਆ ਦੀ ਇੱਟਾਂ ਲਗਵਾਓ ਲਾਮੇ ਟਰਾਲੀ ਕਿਵੇਂ ਨਾ ਜਾਵਣ ਦੇ ਮੈਂ ਕਿਹਾ ਠੀਕ ਹੈ ਮੈਂ ਜਾਵਾਂ ਸਹੀ ਹੋ ਗਿਆ ਅੱਛਾ ਇੱਕ ਗੱਲ ਆ ਗਈ ਇਹਨਾਂ ਦੀ ਬਾਕੀ ਇੱਟਾਂ ਤਾਂ ਮਾਸ਼ਾਅੱਲਾ ਜ਼ਬਰਦਸਤ ਨੇ ਲੇਕਿਨ ਇੱਕ ਚੀਜ਼ ਮਾੜੀ ਹੈ ਮੋਟਾਈ ਹੈ ਕਿ ਨਹੀਂ ਉਹ ਹੈ ਕਿ ਕਿਉਂਕਿ ਨਾਲ ਰੜੀ ਮੇਰੇ ਨਾਲ ਹੀ ਹੋਇਆ ਤੇ ਭਾਈ ਹੋਰਾਂ ਨਾਲ ਇਵੇਂ ਹੀ ਹੋਇਆ ਗਿਆ चार हजार टगे लगी हुई खैर अच्छा उस साइड तो लोड करनी ना क्योंकि गेट खुला है बाकी इन्होंने इटा ਜੇ ਦੋਵਾਂ ਵੀ ਹਨ ਓਵਰ ਵਰਕ ਹੋਇਆ ਗਿਆ ਜ਼ਬਰਦਸਤ ਕਰਕੇ ਕਿਉਂਕਿ ਨਾ ਆਲਰੇਡੀ ਜਦੋਂ ਮੈਂ ਕਮਰਾ ਵਗੈਰਾ ਬਣਾਇਆ ਉਸ ਟਾਈਮ ਇਹਨਾਂ ਕੋਲ ਹੀ ਹਨਗੀਆਂ ਤਾਂ ਦੇ ਕਰਕੇ ਜੇ ਇਹਨਾਂ ਮਜ਼ੀਦ ਮਿਹਨਤ ਤੇ ਕੁਛ ਨਹੀਂ ਹੁੰਦੀ ਦੀ ਤਕਰੀਬਨ ਸਮਝ ਲਓ ਕਿ ਨਗਦ ਹੈ ਨਾ 9000 ਤੋਂ ਅਤੇ 12 ਤੋਂ ਜੇ ਨਾ ਉਧਾਰ ਮਿਲਦੀ ਆ ਇਹ ਹਿਸਾਬ ਕਿਤਾਬ ਹੁੰਦਾ ਲੇਕਿਨ ਉਹ ਹੈਗਾ ਕਿ 4000 ਇੱਟ ਤਾਂ ਇਹਨਾਂ ਦੇ ਵੀ ਦੇਣੇ ਹੈਗੇ ਪੈਸੇ ਲੇਕਿਨ ਇਸ ਬੱਟੇ ਦੇ ਵੀ ਦੇਣੇ ਉੱਧਰ ਵੀ ਗੱਲ ਕਰਨ ਮਕਸਦ ਸਾਰਿਆਂ ਸਿਸਟਮ ਇਵੇਂ ਹੁੰਦਾ ਕਿ 9 ਨਗਦ ਅਤੇ 13 ਉਧਾਰ ਵਾਲਾ ਲੇਕਿਨ ਇਹ ਹੈਗਾ ਕਿ ਵਕਤ ਪਾਸ ਹੋ ਗਿਆ ਕਿਉਂਕਿ ਕਮਰਾ ਵਗੈਰਾ ਬਣਾਉਣਾ ਆ ਗਿਆ ਅਤੇ ਬਾਕੀ ਜਿਵੇਂ ਵੀ ਅੱਲਾਹ ਤਾਲਾ ਅੱਖ ਲੱਖ ਕਰੇ ਸਿਸਟਮ ਚੱਲ ਗਿਆ ਬਾਕੀ ਹੈ ਕਿ ਥੋੜ੍ਹੇ ਥੋੜ੍ਹੇ ਬਸ ਕੰਮ ਹੈ ਗਿਆ ਸਾਰੇ ਕਰਕੇ ਜਿਵੇਂ ਕਿ ਮਤਲਬ ਗੇਟ ਵਗੈਰਾ ਹੈਗਾ ਉਹ ਕਰਾਂਗੇ ਉਸ ਤੋਂ ਬਾਅਦ ਜੇ ਇਹਨਾਂ ਜਿਹੜੇ ਉਧਾਰ ਸ਼ੁਧਾਰ ਹਨ ਉਹਨਾਂ ਪਾਸੇ ਮਤਲਬ ਕਿ ਲਾਉਣੇ ਸ਼ੁਰੂ ਕਰਾਂਗੇ ਆਹਿਸਤਾ ਆਹਿਸਤਾ ਇੱਕ ਕਰਕੇ ਜੇ ਸਾਰੇ ਉਤਾਰਾਂਗੇ ਕਿਉਂਕਿ ਪਹਿਲੇ ਪਰਦਾ ਵਗੈਰਾ ਮੁਕੰਮਲ ਹੋ ਜਾਵੇ ਚਾਰ ਦੀਵਾਰੀ ਤਾਂ ਅੱਗੇ ਅਲਮਦਲੀ ਲਾਓਗੇ ਸਿਰਫ ਗੇਟ ਵਗੈਰਾ ਲਗਾ ਲਿਆ ਫਿਰ ਵਾਸ਼ਰੂਮ ਦਾ ਕਰਕੇ ਉਸ ਤੋਂ ਬਾਅਦ ਜਿਹਨਾਂ ਜਿੰਨੇ ਹੱਕ ਦੇ ਦੇਣੇ ਆ ਜਿਵੇਂ ਭਾਈ ਮੁਹੰਮਦ ਅਲੀ ਹੋਰ ਹੈਗੇ ਲੋਹਾਰ ਉਹਨਾਂ ਦੇ ਜਿਹੜੇ ਤਿੰਨੋਂ ਪੱਠੇ ਨੇ ਤਿੰਨਾਂ ਪੱਠਿਆਂ ਨੇ ਦੇਣੇ ਆ ਇਹਨਾਂ ਦੇ ਲਾਓਗੇ ਅਤੇ ਬਾਕੀ ਵੀ ਜਿਹਨਾਂ ਜਿੰਨਾ ਦੇਣੇ ਮਤਲਬ ਕਿ ਸਾਰੇ ਆਹਿਸਤਾ ਆਹਿਸਤਾ ਸਟੈਪ ਬਾਏ ਸਟੈਪ ਜੇ ਮੈਂ ਕਲੀਅਰ ਕਰਦੇ ਜਾਵਾਂਗੇ ਦਰਵਾਜ਼ੇ ਵਾਲਾ ਵੀ ਆਇਆ ਆ ਗਿਆ ਉਹਨੂੰ ਮੈਂ ਕਿਹਾ ਹੈਗਾ ਕਿ ਪਿਛਾਣ ਤੱਕ ਕਰਨੇ ਹੈਗੇ ਤਕਰੀਬਨ ਉਹਦੇ 4000 ਇੱਕ ਦਿੱਤਾ ਆ ਗਿਆ ਤਿੰਨ ਇੱਕ ਦਿੱਤਾ 7 ਦੇ ਛੱਡਿਆ ਪਿਛਾਣ ਥੋੜ੍ਹੇ ਰਹਿ ਗਏ ਥੋੜ੍ਹੇ ਪੈਰ ਕਾਫੀ ਰਹਿ ਗਏ ਨੇ ਲੇਕਿਨ ਸਟੈਪ ਬਾਏ ਸਟੈਪ ਇਨਸ਼ਾਅੱਲਾ ਚੱਲਦੇ ਜਾਵਾਂਗੇ ਖੈਰ ਬਾਕੀ ਜੇ ਵਾਸ਼ਰੂਮ ਲੈ ਲਈਆਂ ਆਉਣਗੀਆਂ ਇੱਟਾਂ ਉਹ ਤੋਂ ਇੱਧਰੋਂ ਉੱਧਰ ਜਾਂਦਾ ਵਾੜੀਆਂ ਵਾੜੀਆਂ ਤੋਰਨ ਇਸ ਹਿਸਾਬ ਨਾਲ ਬਾਕੀ ਬਾਈ ਜਹਾਜ਼ ਹੋਰ ਮੈਨੂੰ ਲੱਗਦਾ ਅੰਦਰ ਚਲੇ ਗਿਆ ਹੈਗਾ ਸਾਡੇ ਇੱਥੇ ਲੱਗੇ ਹੋਏ ਹਫ਼ਤਾ ਬਾਜ਼ਾਰ ਹੁਣ ਜੇ ਨਾ ਮੈਂ ਚਲਿਆ ਵਾਪਸ ਮੈਂ ਇੱਥੇ ਆਇਆ ਸੀਗਾ ਤੇਰਾ ਭਲਾ ਹੋਵੇ ਬੱਚੇ ਕੰਮ ਕੀ ਆਇਆ ਤੁਹਾਨੂੰ ਦੱਸਣਾ ਕੰਮ ਜੋ ਹੈ ਉਹ ਇਹ ਸੀ ਕਿ ਉਹਦੇ ਬਾਈ ਜਹਾਜ਼ ਵਾਲਾ ਤੋਂ ਆ ਗਿਆ ਸੀ ਆ ਕੇ ਫਿਰ ਜੇ ਨਾ ਇੱਥੇ ਸਾਹਮਣੇ ਜੇ ਨਾ ਮੋਬਾਈਲ ਦਿੱਤਾ ਆ ਗਿਆ ਭਾਈ ਅਸੀਂ ਖੇਲੇ ਹੋਏ ਉਹ ਵੀ ਹੈ ਅਸੀਂ ਖੇਲੇ ਜਾਂਦੇ ਸਾਨੂੰ ਤਾਂ ਵਿਖਾ ਵਿੱਚ ਨਜ਼ਰ ਆ ਰਹੇ ਹਾਂ ਤੂੰ ਅੱਛਾ ਜੀ ਅਤੇ ਇੱਕ ਤਾਂ ਮੋਬਾਈਲ ਲੈਣਾ ਤੂੰ ਉਹ ਲੈ ਆ ਗਿਆ ਉਸ ਤੋਂ ਇਲਾਵਾ ਹਫ਼ਤਾ ਬਾਜ਼ਾਰ ਮਤਲਬ ਇੱਕ ਕਿਸਮ ਦਾ ਕਹਿ ਲਓ ਕਿ ਲੰਡਾ ਹੀ ਹੁੰਦਾ ਹੈਗਾ ਲੇਕਿਨ ਇੱਥੋਂ ਜੇ ਨਾ ਆਇਆ ਸੀਗਾ ਮੈਂ ਕੋਈ ਵੇਖ ਲੈਂਦੇ ਅਗਰ ਅੱਛਾ ਜੇ ਨਾ ਬੈਟਰ ਸਪੋਰਟ ਵਗੈਰਾ ਮਿਲਦਾ ਹੈਗਾ ਤਾਂ ਅਤੇ ਜਿਹੜਾ ਅੱਛਾ ਹੋ ਗਿਆ ਉਹਦੇ ਮੰਗ ਰਿਹਾ 3000 2000 ਅਤੇ ਬਾਕੀ ਇਹਦੇ ਨਾਲ ਦੇ ਪਰ ਆਉਣਗੇ ਉਹ ਕੋਈ 200 ਦਾ ਕੋਈ 300 ਦਾ ਹਾਲਾਂਕਿ ਕੋਟ ਵੀ 50 ਰੁਪਏ ਦਾ ਲੱਭ ਜਾਂਦਾ ਆ ਗਿਆ ਇਹਦੇ ਕਿਉਂਕਿ ਨਾ ਇਹਦੇ ਵਿੱਚ ਸਰਦੀ ਜੀ ਨੇ ਵਾਹਵਾ ਲੱਗਦੀ ਹੈ ਕਿਉਂਕਿ ਹੁਣ ਅੱਜ ਸਾਰਾ ਦਿਨ ਜੇ ਧੁੱਪ ਨਿਕਲੀ ਕੋਈ ਨਹੀਂ ਹੈਗੀ ਅਤੇ ਖੈਰ ਜੀ ਹੁਣ ਚੱਲਿਆ ਆ ਗਿਆ ਚੱਲ ਕੇ ਜੇ ਇਹਨੂੰ ਲਾਉਂਦੇ ਦਿੰਦੇ ਹੈਗੇ ਆ ਅਤੇ ਟਾਈਮ ਤਕਰੀਬਨ 3:30 ਹੋ ਚੱਲਿਆ ਗਿਆ ਬਾਕੀ ਦਿਨ ਦਾ ਪਤਾ ਹੈ ਨਾ ਸੁਬਾਹ ਦਾ ਪਤਾ ਲੱਗਦਾ ਮੌਸਮ ਕੁਛ ਇਸ ਕਿਸਮ ਦਾ ਬਣਿਆ ਹੋਇਆ ਹੈਗਾ ਪਾਣੀ ਚੱਲਦੇ ਹਾਂ ਚੱਲ ਕੇ ਜੇ ਨਾ ਦੋ ਕੇ ਫਰੈਸ਼ ਹੁੰਦੇ ਹਾਂ ਕੱਪੜੇ ਛੁਪੜੇ ਬਦਲਦੇ ਹੈਗੇ ਆ ਬਾਕੀ ਕੋਟ ਸ਼ਾਇਦ ਖੈਰ ਕੋਈ ਨਹੀਂ ਐਡਜਸਟਮੈਂਟ ਹੋ ਜਾਏਗੀ ਹਾਲਾਂਕਿ ਦੋ ਪਾਇਆ ਹੈਗਾ ਹੁਣ ਜੇ ਨਾ ਜਾ ਕੇ ਲਾਹ ਹੀ ਦੇਣੇ ਵੀ ਦੋਵਾਂ ਨਾਲ ਹੋਇਆ ਬਾਕੀ ਇੱਕ ਦੂਲਾ ਲੈ ਗਿਆ ਇੱਕ ਅੱਗੇ ਬਿਲਾਲ ਦਾ ਪਾਈ ਵਰਤਿਆ 2-4 ਦਿਨ ਉਹਨੂੰ ਫਿਰ ਵਾਪਸ ਦੇ ਦਿੱਤਾ ਮੇਰਾ ਸਿੰਨਾ ਸੀ ਇਹ ਪਾਇਆ ਹੈਗਾ ਹੁਣ ਚੱਲ ਕੇ ਜੇ ਨਾ ਫਿਰ ਆਹੀ ਪਾਉਣਾ ਹੈਗਾ ਨਾ ਹੱਥ ਕੇ ਉੱਤੇ ਪਾ ਲਾਂਗੇ ਬਾਕੀ ਇੱਧਰ ਮਿਸਤਰੀ ਲੱਗੇ ਹੋਏ ਰੈਂਪ ਸ਼ੈਂਪ ਬਣਾ ਰਿਹਾ ਗਿਆ ਚੱਲਦੇ ਮੈਂ ਬਾਈ ਹੋਰਾਂ ਕਾਲ ਕੀਤੀ ਸੀ ਇਹ ਵੀ ਆ ਗਏ ਹੈਗਾ ਟ੍ਰੇਲ ਲੈਣ ਗਏ ਸੀ ਸਮਾਨ ਤਾਂ ਪਹਿਲੇ ਜੇ ਰੱਖ ਗਿਆ ਜੇ ਨਾ ਬਿਜਲੀ ਸ਼ਿਜਲੀ ਦਾ ਜੇ ਨਿਜ਼ਾਮ ਸੈੱਟ ਕਰਾਉਣ ਲੱਗਾ ਉਜ਼ਾਦ ਜਨਾਬ ਆ ਪੈਣ ਅੱਛਾ ਤਾਂ ਬਾਈ ਮੈਂ ਨਾ ਕੰਮ ਖਰਾਬ ਅੰਦਰ ਲਾਈਏ ਅੰਦਰ ਲਗਾ ਦਿੰਦੇ ਹਾਂ ਤਾਂ ਕਿ ਜੇ ਨਾ
बारिश तो बचे रहेंगे क्योंकि ना कड़ी ने वाटर प्रूफ खराब हो जाएगी। एक एक महीने का 1200 रुपये का आंदा है। एक ध्यान उदू मीटर च कड़ ला ब्रेक चेंज होवर जेना चेंज होवर बेकार थे नहीं मुसीबत पर लेकिन आज़र मुकार थी तो और तो निज़ाम टूरन लग गया क्योंकि ना बाद चेंज होगा कि जिस टाइम मतलब तो प्रॉपर लगाया ये लगेगा ऐसे साइड से या जितने भी क्योंकि ना तो पक्का नहीं लगने इस करके चेंज होवर जेना उम्र रख चढ़ खाली जेना ब्रेकर एक लगान लग गया तो ड्रग जेना सिस्टम चालू करने लग गया। अच्छा मेरे को मिल गया तार पई है आज जीरो दे यार अंदर वॉशरूम दे ला दे यार सी तौर थी काम चल जाएगा क्या ना उम्र वजू करने आहिस्ता आहिस्ता आप वायरिंग भी करा पानी शानी का भी करा मोटर भी शिफ्ट करा हाँ ही बोर्ड ला दें मैं लाना आगे तू बाकी कर। अच्छा उम्र अंदर ला तार अंदर पी होने नहीं तो कुछ मोड़ चाह तार भी अर्जी तौर से जिन्ना निज़ाम चला दे फिर आहिस्ता सैट हो जाए। बाकी जिन्हें पल्ला भी जिन्ना पाटना शुरू हो चुके है बाकी मीटर शीटर की तारा तुरंत भी चेंज करा रहे हैं सैट जिन्ना चेंज हो रहा है तो अलग अलग है भी फट रहा है कि खाता पे है शुकर है बचा तो होगी तारा जिन्हें नाल गर्म होकर जुड़िया पे हिसाब किताब दरम बरम होया पे आ गया अपड़ क्यों नहीं लाओ कोई हिसाब किताब उधर लगे ठीक कर इन्नी देर मैं जेना इधर सिस्टम है सैट सुट कर दिता है मैं चलो कोई तो कम हो जेना अपने सैट किया मुकम्मल किया आज सारा सिस्टम जबरदस्त हो गया जी बल गई हो गया ब्रेकर मोटर वाला भी पट के दोबारे लगाया है तो दूसरा ब्रेकर अंदर कर दिता तो चेंज ओवर जेना कट दिता बाकी तारा फिटिंग कर दी तरतीब शरतीब लगाने हम टोटल देखो ऐसी जी ने फिटिंग कर दी जबरदस्त करके हम जी ने बारू मिट्टी जी ने चक दिया गया ए भी ओके हो गया हर एक शायद जी ने जबरदस्त हो गई जी ने आ पर्दा लगा देंगे थोड़ा त्रेडा कर दिता है तो बाकी जबरदस्त आ गया ब्रेकर मेन अंदर लग गया आ गया साफ सुथरा माहौल हो गया मिस्त्री भाई आ गया तो हम जी ने मैं नामना भी जरूरी हैगा भावा दिन हो गया हालो बेहाल हो गया इंशाल्लाह लाजमी है बाकी जान दे खतरा आ गया बहुत कम जेना मतलब कि डेंजरस है लेकिन अल्लाह ताला का शुक्र जबरदस्त हो गया बाकी ना लगे सीगा भाई बारी आ गया जिन्ना को जेना छत का समान लिया है मैं तो मतलब कि ना ये गल जो देने वाला है ना वो मतलब जेन तू अगे पिछे हो सकते जिन्ना लैने गए वो नहीं भूलते है हूँ यह है कि दरम्यान वाला कमरा है ना ये छतो कर बाकी कलम आहिस्ता आहिस्ता जो मैं अपने क्लीयर कर लिया गया थोड़े बहुत समझा उधार आ गया बाकी वो नाल दे कमरे का क्लीयर कर लिया है जी ने सीमेंट सूमेंट के भी उमें पैसे खड़े आ गया खास तौर पर छत पूरी के पैसे जो इन्हें देने आने लेकिन भाई और आया गया क्योंकि ना साहिवाल दे आने मतलब जमाने से तू अपने इलाके के बंद दिखती है उसे लैके आए थे लेकिन यह है कि मजीद जो इन्ना चैनल भी थले चला गया तो कुछ होर भी मजबूरियां तो घर के काम करने पै गए नहीं तो आहिस्ता आहिस्ता मैं दे देने लेकिन यह हाजिर मौके मैं छोटा जहा जेन फैसला सोचा है क्योंकि ना अल्लाह ने चाहे तो फिर हर एक चीज़ बन जाती है लेकिन अज वो आए हैं तो बड़े जेना सख्ती ना जेना वार्न करके गए तो बड़े सख्त अल्फाज भी इस्तेमाल कर गए मल्ला सारा सुनने वाला क्योंकि ना बाकी भी इंशाल्लाह देने तो है सारे हिसाब किताब करना भी है लेकिन यह आ कि या तो फिर बेनीफिट मतलब कि मेरा दिल करता भी है कि नहीं भी करता है कि मैं एक तो याद इन छत पट के तो वेच के तो बाकी क्योंकि पलियों पाने घट ही विकनी है या वेच के तो उन्होंने पैसे दे देव उन्होंने छत के पैसे दे या फिर यदा दूसरा यह है कि मैं फ्रीजर जाना तो फ्रिज क्योंकि खाली फ्रीजर ने जेने पैसे पी कोई नहीं होने तो नाल फ्रिज दोनों जेना सेल कर देना आ गया ताकि मेरी ये टेंशन तो खत्म हो
ਮੈਨੂੰ ਆਪਣੀ ਰਾਏ ਦੇਣ ਤਾਂ ਦੋਨਾਂ 'ਚ ਜਿਹੜੀ ਕਿਹੜੀ ਸਹੀ ਚੀਜ਼ ਮਤਲਬ ਕਿ ਜਿਹੜੀ ਹੈ ਨਾ ਸੇਲ ਕਰਨੀ ਚਾਹੀਦੀ ਹੈਗੀ ਜਾਂ ਮਤਲਬ ਛੱਤ ਪੱਟ ਕੇ ਕਿਉਂ ਘਾਟਾ ਦੋਨਾਂ 'ਚ ਪੈਣਾ ਹੈਗਾ ਲੇਕਿਨ ਹੈਗਾ ਕਿ ਰੋਜ਼ ਤਾਂ ਜੇ ਨਾ ਇੱਕ ਕਿਸਮ ਦੀ ਲੜਾਈ ਬਹਿਸ ਅਤੇ ਮਤਲਬ ਉਹ ਬਾਰੇ ਮਤਲਬ ਅੱਛੀ ਗੱਲ ਨਹੀਂ ਹੈਗੀ ਮੈਂ ਕਿਉਂਕਿ ਨਾ ਗਲਤੀ ਮੇਰੀ ਉਹਨਾਂ ਦਾ ਕੋਈ ਉਹਨਾਂ ਦਾ ਤਾਂ ਸ਼ੁਕਰੀਆ ਅਹਿਸਾਨ ਹੈ ਜਿਹੜਾ ਉਹਨਾਂ ਨੇ ਮੇਰੇ ਨਾਲ ਕੋਪਰੇਟ ਕੀਤਾ ਗਿਆ ਦਿੱਤਾ ਗਿਆ ਤਕਰੀਬਨ ਹੁਣ ਸਮਝੋ ਦੋ ਤਿੰਨ ਮਹੀਨੇ ਤਾਂ ਹੋ ਗਏ ਉਹਨਾਂ ਨੇ ਇਸ ਕਮਰੇ ਨੂੰ ਲੇਕਿਨ ਇਹ ਹੈਗਾ ਕਿ ਇਨਸ਼ਾਅੱਲਾ ਬਸ ਸੋਚ ਰਿਹਾ ਹੈਗਾ ਕਿਉਂਕਿ ਨਾ ਬਾਕੀ ਪੱਠੇ ਵਾਲਿਆਂ ਦਾ ਤਾਂ ਮੈਂ ਸਾਰਿਆਂ ਦਾ ਕੀਤਾ ਹੋਇਆ ਗਿਆ ਮਤਲਬ ਕਿ ਸਿਰਫ ਤਿੰਨ ਮਹੀਨੇ ਛੇ ਮਹੀਨੇ ਮੈਂ ਨਾਲ ਉਹਨਾਂ ਨਾਲ ਗੱਲ ਕੀਤੀ ਕਿ ਜਿਵੇਂ ਜਿਵੇਂ ਮੇਰੇ ਬੰਦੇ ਗਏ ਤਾਂ ਉਹ ਪੱਠੇ ਵਾਲੇ ਕਰ ਲੈਂਦੇ ਨੇ ਆਪਣੇ ਇਲਾਕੇ ਦੇ ਹੈਗੇ ਆ ਮਤਲਬ ਕਿ ਉਹ ਬੰਦਾ ਕਿਸੇ ਨੂੰ ਆ ਕੇ ਖਾ ਕੇ ਵਕਤ ਪਾਸ ਕਰਾ ਦਿੰਦੇ ਲੇਕਿਨ ਇਹ ਹੈਗਾ ਕਿ ਉਹ ਦੂਸਰੇ ਜ਼ਿਲ੍ਹੇ ਦੇ ਹੈਗੇ ਆ ਇਸ ਕਰਕੇ ਜੇ ਇੰਨਾ ਥੋੜ੍ਹਾ ਜ਼ਿਆਦਾ ਮਸਲਾ ਬਣਿਆ ਖਲੋਤਾ ਪਿਛਲੇ ਦਿਨਾਂ ਤੁਹਾਨੂੰ ਸ਼ਾਇਦ ਦੱਸਿਆ ਗਿਆ ਗੱਲ ਦੱਸਣੇ ਦਾ ਹੋਰ ਕੋਈ ਮਕਸਦ ਨਹੀਂ ਮਤਲਬ ਕਿ ਕੋਈ ਵੀ ਬਹਿਣ ਬਾਈ ਕਹਿੰਦੇ ਹੈਗੇ ਕਿ ਆਹ ਸ਼ੈ ਲੈ ਲਈ ਇਹ ਕਿਦੂ ਆ ਗਈ ਆਹ ਸ਼ੈ ਲੈ ਲਈ ਇਹ ਕਿਦੂ ਆ ਗਈ ਮਤਲਬ ਕਿ ਫਿਰ ਕੋਈ ਚੀਜ਼ ਲੈਣਾ ਕਿ ਉਹਦਾ ਤੁਹਾਨੂੰ ਦੱਸੀਦਾ ਕਿ ਵੀ ਆਹ ਮੈਂ ਇਸ ਹਿਸਾਬ ਨਾਲ ਬਣਦੀ ਜਾ ਰਹੀ ਇਸ ਹਿਸਾਬ ਨਾਲ ਕੋਈ ਚੀਜ਼ ਜਾਂਦੀ ਤੋਂ ਦਵਿੰਦਾ ਇਹ ਚੀਜ਼ ਚਲੀ ਗਈ ਹੈ ਜਾਂ ਨੁਕਸਾਨ ਹੋ ਗਿਆ ਜਾਂ ਆਹ ਚੀਜ਼ ਹੋ ਗਈ ਲੇਕਿਨ ਹਾਜ਼ਰ ਮੌਕੇ ਦੋਨਾਂ ਚੀਜ਼ਾਂ 'ਚ ਦੋਵਾਂ ਕੰਮਾਂ 'ਚ ਇੱਕ ਜਿਹਾ ਲਾਜ਼ਮੀ ਕਰਨਾ ਪੈਣਾ ਹੈਗਾ ਜਾਂ ਕਿਉਂਕਿ ਨਾ ਮੈਂ ਗੱਲ ਵੀ ਕੀਤੀ ਹੈਗੀ ਛੱਤ ਦੀ ਵੀ ਕਿਉਂਕਿ ਨਾ ਇੱਧਰ ਬਾਈ ਹੈਗੇ ਆ ਉਹਨਾਂ ਨੇ ਕਿਹਾ ਹੈਗਾ ਕੋਈ ਨਹੀਂ ਮਸਲਾ ਹੈਗਾ ਜਿਹੜੀ ਤੇਰੇ ਕੋਲ ਪਰਚੀ ਹੈਗੀ ਉਹਦੇ 'ਚ ਜੇ ਨਾ ਤੇਰੇ ਕੋਲ 10,000 ਥੱਲੇ ਲੈ ਲਵਾਂਗਾ ਅਤੇ ਮੈਨੂੰ ਪੱਟ ਕੇ ਦੇ ਦੇ ਜਾਂ ਇਹ ਕਰ ਲਵਾਂਗਾ ਜਾਂ ਫਿਰ ਦੋਵੇਂ ਫਰਿੱਜ ਵੀ ਮੇਰੇ ਕੋਲ ਛੋਟੀ ਹੈਗੀ ਅਤੇ ਫਰੀਜ਼ਰ ਵੀ ਜੇ ਇੰਨਾ ਨਾਰਮਲ ਹੀ ਹੈਗਾ ਅਲਹਮਦੁਲਿਲਾ ਵੈਸੇ ਅੱਛਾ ਹੈਗਾ ਲੇਕਿਨ ਹੈਗਾ ਦੋਨਾਂ ਦੋਵੇਂ ਚੀਜ਼ਾਂ ਦਿੱਤੀਆਂ ਤਾਂ ਜਾ ਕੇ ਸਰਨਾ ਹੈਗਾ ਦੋਵਾਂ 'ਚ ਕੰਮ ਜੇ ਲਾਜ਼ਮੀ ਕਰਨਾ ਹੈਗਾ ਕਿਉਂਕਿ ਨਹੀਂ ਸਰਦਾ ਹੈਗਾ ਖੈਰ ਉਹ ਨਾਂਦੇ ਹੈਗੇ ਕਿਉਂਕਿ ਨਿਮਾਜ਼ ਮਗਰਬ ਦਾ ਜੇ ਇੰਨਾ ਟਾਈਮ ਹੋਣ ਵਾਲਾ ਕਿਉਂਕਿ ਨਾ ਅਤੇ ਇਸ ਲਈ ਜੇ ਨਾ ਜਲਦੀ ਜਲਦੀ ਜੇ ਇੰਨਾ ਨਹਾ ਦੋ ਕੇ ਕੱਪੜੇ ਛੱਪੜੇ ਬਦਲਦੇ ਹੈਗੇ ਆ ਫਿਰ ਇਨਸ਼ਾਅੱਲਾ ਭੈਣ ਭਾਈਆਂ ਨਾਲ ਮੁਲਾਕਾਤ ਹੁੰਦੀ ਬਾਕੀ ਮੋਹਰਾਂ ਨਾਲ ਮਸ਼ਵਰਾ ਕਰਨਾ ਮੋਹਰਾਂ ਨਾਲ ਫਿਰ ਇਹਨਾਂ ਦਾ ਮਤਲਬ ਕਿ ਦੋਨਾਂ 'ਚ ਕਿਹੜਾ ਕੰਮ ਕਰਨਾ ਹੈ ਇਨਸ਼ਾਅੱਲਾ ਇਹ ਕਰਾਂਗੇ ਹਾਂਜੀ ਅਲਹਮਦੁਲਿਲਾ ਨਿਮਾਜ਼ ਮਗਰਬ ਅਦਾ ਕਰ ਲਈ ਸ਼ੁਕਰ ਅਲਹਮਦੁਲਿਲਾ ਅਤੇ ਹੁਣ ਜੇ ਇਹਨਾਂ ਇੱਥੇ ਬੈਠੇ ਹੈਗੇ ਆ ਅੱਜ ਬਣਾ ਰਹੇ ਹੈਗੇ ਅਸੀਂ ਚਾਵਲ ਜੀ ਅਤੇ ਬਾਕੀ ਇਹ ਹੈਗਾ ਕਿ ਹਕੀਕਤ ਬਾਤ ਹੈ ਇੱਕ ਦਿਲ ਦੀ ਗੱਲ ਵੈਸੇ ਕਰਦਾ ਪਿਆਂਗੇ ਆ ਕੋਈ ਮਤਲਬ ਕਿ ਅਸੀਂ ਨੇ ਆਪਣੇ ਭੈਣ ਭੈਣ ਗੱਲਾਂ ਸ਼ੇਅਰ ਕਰੀ ਦੀ ਹੈਗੀਆਂ ਕਿਉਂਕਿ ਵਲਾਗ ਵਗੈਰਾ ਵੈਸੇ ਕੋਈ ਨਹੀਂ ਇੰਨਾ ਅੱਜ ਬਣਿਆ ਹੈਗਾ ਮੇਰਾ ਯਕੀਨ ਕਰੋ ਇੰਨਾ ਸਰਦੀਆਂ ਦਾ ਇੰਨਾ ਦਿਲ ਆ ਨਾ ਕਿ ਮੈਂ ਸੋਚ ਰਿਹਾ ਹੈਗਾ ਕਿ ਨਾ ਸਰਦੀ ਮਤਲਬ ਇੰਨਾ ਸਰਦੀਆਂ 'ਚ ਇੱਕ ਨਾ ਅੱਛੀ ਜਿਹੀ ਲੋਈ ਜਿਹੀ ਨਹੀਂ ਉੱਥੇ ਪਾਉਣ ਆਉਂਦੀ ਸਰਦੀ ਬਹੁਤ ਲੱਗਦੀ ਹੈ ਲਾਜ਼ਮੀ ਲਵਾਂਗਾ ਲਾਜ਼ਮੀ ਲੇਕਿਨ ਹਕੀਕਤ ਬਾਤ ਹੈ ਬੱਚਿਆਂ ਦੇ ਦੁੱਧ ਵਗੈਰਾ ਘਰ ਦੀਆਂ ਮਜ਼ਬੂਰੀਆਂ ਐਸੇ ਹਕੀਕਤ ਬਾਕੀ ਗੱਲਾਂ ਤਾਂ ਲੋਈ ਤਾਂ ਦੋ ਦੀ ਗੱਲ ਹਕੀਕਤ ਬਾਤ ਜੁੱਤੀ ਲਵਾਂ ਨੂੰ ਦਿਲ ਨਹੀਂ ਕਰਦਾ ਹੈਗਾ ਬਾਕੀ ਲੋਕਾਂ ਦੀ ਆਪਣੀ ਆਪਣੀ ਸੋਚ ਹੈਗੀ ਕਿਉਂਕਿ ਹਰ ਕਿਸੇ ਦੇ ਆਪਣੇ ਆ ਗਿਆ ਜੇ ਵੀ ਕਰ ਲਿਆ ਉਹ ਵੀ ਕਰ ਲਿਆ ਸਾਨੂੰ ਪਤਾ ਕਿਹੜੇ ਕਾਜ ਨਾਲ ਬਾਕੀ ਇਹ ਹੈਗਾ ਤੁਹਾਡੇ ਭੈਣ ਭਾਈਆਂ ਕੋਲ ਇੱਕ ਹੀ ਰਿਕੁਐਸਟ ਹੈ ਸਾਡੇ ਲਈ ਦੁਆ ਕਰਨੀ ਅੱਲਾ ਪਾਕ ਸਾਡੇ ਹਾਲ 'ਤੇ ਰਹਿ ਮੁਕਰਮ ਫਰਮਾਏ ਮੇਰੇ ਭੈਣ ਭਾਈ ਜਿਹੜੇ ਵੇਖਦੇ ਅੱਲਾ ਪਾਕ ਉਹਨਾਂ ਦੇ ਹਾਲ 'ਤੇ ਰਹਿ ਮੁਕਰਮ ਫਰਮਾਏ ਅੱਲਾ ਪਾਕ ਤੁਹਾਡੀਆਂ ਤਮਾਮ ਪਰੇਸ਼ਾਨੀਆਂ ਦੂਰ ਕਰੇ ਜਿਹੜੇ ਮੇਰੇ ਭੈਣ ਭਾਈ ਮੈਨੂੰ ਵੇਖਦੇ ਆ ਸਪੋਰਟ ਕਰਦੇ ਹੈਗੇ ਬਾਕੀ ਹੈਗਾ ਕਿ ਤੁਹਾਡੀ ਮੁਹੱਬਤ ਦਾ ਤਹਿ ਦਿਲੋਂ ਸ਼ੁਕਰੀਆ ਜਿਨ੍ਹਾਂ ਨੇ ਅੱਗੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਸ਼ੇਅਰ ਕੀਤਾ ਮਾਸ਼ਾਅੱਲਾ ਪਹਿਲੇ ਨਾਲ 1,000 ਰੁਪਈਆ ਦੇਖਣਾ ਅੱਗੇ 6,750 ਆਏਗੇ ਲੇਕਿਨ ਇਹ ਹੈਗਾ ਤਾਂ ਸੋਰੀ 6,000 ਤੋਂ ਵੱਧ ਗਿਆ 6,000 ਤੋਂ 6,500 7,000 7,100 ਹੁਣ ਅਲਹਮਦੁਲਿਲਾ 100 ਘੱਟ 8,000 ਤੱਕ ਤਨਖਾਹ ਪਹੁੰਚ ਗਈ ਇਸ ਆਹਿਸਤਾ ਆਹਿਸਤਾ 100-200 ਕਰਕੇ ਰੱਖ ਵਧਦੀ ਜਾ ਰਹੀ ਹੈ ਮਤਲਬ ਇਹ ਅੱਗੇ ਅਗਰ 1,000 ਵਿਊ ਤੱਕ ਚਲਾ ਗਿਆ ਨਾ ਤਾਂ ਉਮੀਦ ਹੈ ਅਲਹਮਦੁਲਿਲਾ ਕਮ ਅਜ਼ ਕਮ ਜੇ ਨਾ ਮੇਰਾ 45-50,000 ਨਹੀਂ ਤਾਂ 40,000 ਹਰ ਹਾਲ 'ਚ ਲਾਜ਼ਮੀ ਹੋਏਗੀ ਅਗਰ 1,000 ਵਿਊ ਆਏ ਤਾਂ ਬਾਕੀ ਇਹ ਹੈਗਾ ਕਿ ਇਹ ਹਕੀਕਤ ਹੈ ਲੇਕਿਨ ਇਹ ਹੈਗਾ ਅਗਰ 1,000 ਵਿਊ ਤੁਸੀਂ ਔਖਾ ਸੌਖਾ ਮਤਲਬ ਕਹਿੰਦੇ ਜਿਵੇਂ ਇਹਨਾਂ ਕਰਵਾ ਦਿਓ ਕਿਉਂਕਿ ਨਾ ਮਤਲਬ ਕਿ ਅੱਗੇ ਅੱਗੇ ਸ਼ੇਅਰ ਕਰ ਦਿੱਤੀ ਲੇਕਿਨ ਆਪਣੇ ਨੂੰ ਕੋਸ਼ਿਸ਼ ਕਰੀਏ ਤਾਂ ਕਿ ਉਹਦੇ ਨਾਲ ਇਹ ਹੋਏਗਾ ਕਿ ਮੇਰੇ ਜਿਹੇ ਗੱਲ 100 ਕੰਮ ਹੁੰਦੇ ਹੈ ਇਹਨਾਂ ਤਨਖਾਹ ਦੇ ਜ਼ਰੀਏ ਆਪਣੇ ਕਲੀਅਰ ਕੀਤੀ ਰੱਖਦਾ ਕਿਉਂਕਿ ਨਾ ਉਹਨੇ ਹੈਗਾ ਤੁਹਾਡੇ ਤਾਂ ਮਤਲਬ ਕਿ ਨਾ ਇੱਕ ਰਾਏ ਲਈ ਹੈਗੀ ਛੱਤ ਵਾਲੀ ਮਤਲਬ ਛੱਤ ਸਾਰਾ ਕੰਮ ਕਰ ਲਵਾਂ ਜਾਂ ਫਰੀ ਦੇ ਦੇਵਾਂ ਬਾਕੀ ਹੋਰ ਕੁਛ ਨਹੀਂ ਦੁਆ ਕੀਤੀ ਕਰੋ ਸਾਰੀਆਂ ਦੁਆਵਾਂ ਹਮੇਸ਼ਾ ਤੁਹਾਡੇ ਨਾਲ ਅੱਲਾ ਪਾਕ ਤੁਹਾਡੇ ਹਾਲ ਤੇ ਰਹਿ ਮੁਕਰਮ ਫਰਮਾਏ ਬਾਕੀ ਅਗਰ ਚਾਹ ਕਿਉਂਕਿ ਨਾ ਮੈਂ ਹੋਰ ਕੋਈ ਨਹੀਂ ਹੈਗੇ ਸਰਦੀਆਂ ਨੇਗੀਆਂ ਅਗਰ ਕਮਰਾ ਨਾ ਬਣਾਉਂਦਾ ਤਾਂ ਫਿਰ ਵੀ ਜੇ ਇੰਨਾ ਬਹੁਤ ਜ਼ਿਆਦਾ ਮੁਸ਼ਕਿਲ ਅਬੋਰੀ ਜੇ ਇੰਨਾ ਉੱਧਰੋਂ ਆ ਗਏ ਸੀਗੇ ਕਿਉਂਕਿ ਨਾ ਉਹਦਾ ਉੱਥੋਂ ਵਾਲੇ ਕੰਮ ਜੇ ਇੰਨਾ ਨਹੀਂ ਆ ਗਿਆ ਠੀਕ ਕਿਉਂਕਿ ਨਾ ਬਹੁਤ ਜ਼ਿਆਦਾ ਟੋਰਚਰ ਕਰਦੇ ਹਨ ਇਸ ਕਰਕੇ ਅਬੋਰਾਂ ਨੂੰ ਕਾਰਜ ਲੈ ਕੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ
ਬਾਕੀ ਛੋਟੇ ਭਾਈ ਜੀ ਨੇ ਮਾੜਾ ਮੋਟਾ ਕਰਦੇ ਹੈਗੇ ਤਾਂ ਜਾਂ ਸਰਕਟ ਚੱਲਦਾ ਹੈਗਾ ਬਜ਼ਾਰੀਆ ਤੁਹਾਡੇ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੁੰਦੇ ਕਿ ਕੰਮ ਬੰਦੇ ਹੁੰਦੇ ਦੇਖ ਕੇ ਸਭ ਤੁਹਾਡੇ ਜ਼ਬਾਨ ਇੱਕ ਲੋਕ ਵਿਹਲੇ ਬੰਦੇ ਹੁੰਦੇ ਲੇਕਿਨ ਹੈਗਾ ਜਿਹੜਾ ਛੋਟਾ ਮੋਟਾ ਕੋਈ ਵੀ ਕੰਮ ਲੱਭੇ ਕਰਦੇ ਹੈਗੇ ਆ ਤਾਂ ਕਿ ਜੇ ਇਹਨਾਂ ਸਿਸਟਮ ਚੱਲਦਾ ਹੈਗਾ ਹਾਲਾਂਕਿ ਅਲੱਗ ਮੇਰੇ 10-12 ਰੁਪਏ ਕਰ ਲਓ 10-12 ਹੋ ਗਈ 8 ਦੀ ਜਗ੍ਹਾ 10 ਕਰ ਲਓ ਕਿਉਂਕਿ 6 ਆਈ ਪਿਛਲੀ 6.5 ਇਸ ਵਾਰੀ 8 ਹੋ ਗਈ ਪਰ ਇਹ ਮਤਲਬ ਕਿ ਜਿਵੇਂ ਮੈਂ ਕਿਸੇ ਦੇ ਨਾਲ ਵੱਗ ਗਿਆ ਜਾਂ ਕੋਈ ਵੀ ਕੰਮ ਸ਼ੰਮ ਮੇਰੇ ਮਜ਼ੀਦ ਪਾ ਕੇ 20,000 ਕਰ ਲਓ ਜਾਂ 15 ਕਰ ਲਓ 15,000 ਮੇਰੀ ਤਨਖਾਹ ਹੈਗੀ ਉਹਦੇ ਵਿੱਚ ਇਤਨੀ ਫੈਮਿਲੀ ਦਾ ਮੈਨੇਜ ਕਰਨਾ ਮੁਸ਼ਕਿਲ ਹੁੰਦਾ ਹੈ ਅਤੇ ਵੈਸੇ ਤਾਂ ਦੱਸ ਰਿਹਾ ਬਾਕੀ ਅਲੱਗ ਸ਼ੁਕਰ ਅਲੱਗ ਜਿੰਨਾ ਸ਼ੁਕਰ ਅਦਾ ਕਰੀਏ ਕੁਛ ਇੱਕ ਦੁਕਾਨ ਤੋਂ ਆ ਰਹੇ ਹੋਣਗੇ ਬੂਰੇ ਹੁਣ ਬੈਠੇ ਪਹਿਲੇ ਮੈਂ ਬਹਿੰਦਾ ਆ ਗਿਆ ਕੋਈ ਇੱਧਰ ਯੂਟਿਊਬ ਤੋਂ ਆ ਰਿਹਾ ਗਿਆ ਕੁਝ ਇੰਨਾ ਮਤਲਬ ਕਿ ਛੋਟੇ ਭਾਈ ਥੋੜ੍ਹਾ ਬਹੁਤ ਜਿਹੜਾ ਬਣ ਜਾਏ ਕੋਸ਼ਿਸ਼ ਕਰੀਦੀ ਆ ਚਾਰ ਪੈਸੇ ਮੇਰੇ ਮੈਂ ਕਮਾ ਲਏ ਚਾਰ ਬੋਰ ਮਤਲਬ ਜਿੰਨੇ ਕਾਲ ਹੋਰ ਰਲ ਮਿਲ ਕਰਨਾ ਤੇ ਸ਼ੁਕਰ ਹੈ ਲੇਕਿਨ ਅਗਰ ਕਮਰਾ ਅਗਰ ਨਾ ਬਣਾਉਂਦਾ ਤਾਂ ਸਰਦੀਆਂ ਬਹੁਤ ਜ਼ਿਆਦਾ ਮੁਸ਼ਕਿਲ ਹੋਣੀਆਂ ਕਿਉਂਕਿ ਨਾ ਦਰਮਿਆਨ ਕਮਰੇ 'ਚ ਹੋ ਜਾਂਦੇ ਹੈਗੇ ਆ ਬਾਈ ਦੁਕਾਨ ਤੇ ਹੋ ਜਾਂਦੇ ਅਬੂ ਮੈਂ ਸਾਹਮਣੇ ਵਾਲੇ ਕਮਰੇ 'ਚ ਤੇ ਇੱਧਰ ਜਿੰਨਾ ਅੰਮੀ ਹੋਰੀ ਨਾਲੇ ਵੈਸੇ ਬਾਜੀ ਹੋਰੀ ਆ ਰਹੀ ਨਹੀਂ ਵੱਡੀ ਬਾਜੀ ਵੀ ਆ ਰਹੀ ਛੋਟੀ ਵੀ ਆ ਰਹੀ ਬੱਚੇ ਵੀ ਆ ਰਹੀ ਨਾਦੀ ਹੋਰੀ ਆ ਜਾਂਦੇ ਹੈਗੇ ਆ ਬਾਈ ਆਸਾ ਫੋਰੀ ਆ ਨਾਸਰ ਹੋਰੀ ਫਿਰ ਸਾਡੇ ਕੋ ਮਤਲਬ ਕਿ ਆਲਰੇਡੀ ਹੈਗੇ ਕਮਰੇ ਕੰਮ ਹਾਂਜੀ ਬੱਚੇ ਵੀ ਆ ਫੈਮਿਲੀ ਦੇ ਲਿਹਾਜ਼ ਨਾਲ ਕਿਉਂਕਿ ਨਾ ਕੰਮ ਹੈ ਲੇਕਿਨ ਇਹ ਹੈਗਾ ਕਿ ਬਿਲਾਲ ਉਮਰ ਹੋ ਜਾਂਦੇ ਨਾ ਉਸ ਨਾਲ ਵਾਲੇ ਕਮਰੇ ਤੇ ਜਿੰਨਾ ਮਹਿਮਾਨ ਤੇ ਅੰਮੀ ਹੋਰੀ ਹੁੰਦੇ ਹੈਗਾ ਸਿਸਟਮ ਹਾਂਜੀ ਫਿਰ ਕਲੀਏ ਤੇ ਨਹੀਂ ਬਣੀਏ ਪਾਣੀ ਸਮਾਨ ਵੀ ਤਰ੍ਹਾਂ ਸਮਾਨ ਵੀ ਹੈਗਾ ਸਾਰਾ ਚੀਜ਼ਾਂ ਇਸ ਤਰੀਕੇ ਇਸ ਵਜ੍ਹਾ ਤੋਂ ਜੇ ਨਾ ਮੈਂ ਉਧਾਰ ਵਗੈਰਾ ਕਰ ਲੈਂਦਾ ਹੁੰਦਾ ਆ ਗਿਆ ਕਿਉਂਕਿ ਬੜਾ ਜ਼ਰੂਰੀ ਆ ਗਿਆ ਇਸ ਕਰਕੇ ਲੇਕਿਨ ਇਹ ਹੈਗਾ ਕਿ ਚਾਰ ਦੀਵਾਰੀ ਤੇ ਇਸ ਤੋਂ ਇਲਾਵਾ ਕਿ ਛੋਟੇ ਛੋਟੇ ਕਾਫੀ ਨਾ ਘਰ ਦੇ ਕੰਮ ਹੁੰਦੇ ਹੈਗੇ ਜੇ ਮਤਲਬ ਕਿ ਜਿਹਦੀ ਵਜ੍ਹਾ ਤੋਂ ਜੇ ਨਾ ਮਸੀਹ ਜੇ ਨਾ ਤੇ ਮੈਂ ਮੇਰਾ ਰੱਬ ਤੇ ਯਕੀਨ ਆ ਗਿਆ ਇਨਸ਼ਾਅੱਲਾ ਤੇ ਆਪਣੇ ਜਿੰਨੇ ਕੰਮ ਕਰ ਰਿਹਾ ਤਾਂ ਮੈਂ ਆਹਿਸਤਾ ਆਹਿਸਤਾ ਉਤਾਰ ਲੈਣਾ ਫਕਤ ਇਸ ਵਜ੍ਹਾ ਤੋਂ ਨਹੀਂ ਉਤਰਿਆ ਜਿਸ ਵਜ੍ਹਾ ਤੋਂ ਮੈਂ ਦੋ ਜਿੰਨਾ ਕੰਮ ਕਰਨ ਲੱਗਾ ਦੋ ਮਤਲਬ ਕਿ ਫਰਿੱਜ ਅਤੇ ਫ੍ਰੀਜ਼ਰ ਸੇਲ ਕਰਨ ਲੱਗਾ ਜਾਂ ਛੱਤ ਪੱਟ ਕੇ ਵਾਪਸ ਕਰਨ ਲੱਗਾ ਨਹੀਂ ਤਾਂ ਮੇਰਾ ਹਕੀਕਤ ਮੈਂ ਕਰ ਲੈਣਾ ਛੱਤ ਤਾਂ ਬਣੀ ਪਈ ਹੈ ਛੱਤ ਫਟਿੰਦੀ ਨਹੀਂ ਹੈ ਫਰਿੱਜ ਤੇ ਫ੍ਰੀਜ਼ਰ ਵੇਚ ਦਿੰਨੇ ਆ ਇਸ ਕਰਕੇ ਜੇ ਨਾ ਕੰਮ ਜੇ ਨਾ ਬਹੁਤ ਜ਼ਿੰਮੇਦਾਰੀਆਂ ਨਾਲ ਵੱਡਾ ਹੋ ਜਾਂਦਾ ਨਾ ਕਿ ਉਮਰ ਦੇ ਲਿਹਾਜ਼ ਨਾਲ ਕਿਉਂਕਿ ਅੱਬੂ ਨੂੰ ਅਗਾਂਹ ਤੱਕ ਤੰਗ ਨਹੀਂ ਕਰਨਾ ਗਿਆ ਯਕੀਨ ਕਰੋ ਜਿਹਨਾਂ ਦਿਲ ਬਹੁਤ ਹੀ ਜਿੰਨਾ ਕੀ ਕਹੀਏ ਲੇਕਿਨ ਅੱਲਾਹ ਦਾ ਅਲੱਗ ਅਲੱਗ ਸ਼ੁਕਰ ਬਾਕੀ ਅਗਰ ਮੇਰੀ ਕਿਸੇ ਨੂੰ ਗੱਲ ਬੁਰੀ ਲੱਗੀ ਹੋਏ ਤਾਂ ਮਾਜ਼ਰਤ ਉਮਰ ਮੇਰੇ ਅੱਬੂ ਦੀ 51 ਸਾਲ ਉਮਰ ਹੈ ਲੇਕਿਨ ਯਕੀਨ ਕਰੋ ਇੰਝ ਲੱਗਦਾ ਹੈ ਜਿਵੇਂ 70 ਸਾਲ ਦੇ ਸਿਰਫ ਇੱਕ ਮਿਹਨਤ ਦੇ ਕਰ ਕਰਕੇ ਸਾਰੀ ਉਮਰ ਹੁਣ ਮੇਰਾ ਦਿਲ ਹੀ ਹੋਏਗਾ ਕਿ ਵੀ ਉਹ ਜੇ 4 ਦਿਨ ਹੈਗੇ ਦੁਕਾਨ ਹੈਗੇ ਦੁਕਾਨ 'ਚ ਤੁਹਾਡੇ ਸਾਹਮਣੇ ਹੈਗੇ ਥੋੜ੍ਹਾ ਜਿਹਾ ਸਮਾਨ ਥੋੜ੍ਹਾ ਪਾਇਆ ਲੇਕਿਨ ਘਰ ਦੇ ਖਰਚੇ ਇਤਨੇ ਹੈਗੇ ਕਿ ਥੋੜ੍ਹਾ ਡਾਊਨ ਹੋ ਗਿਆ ਫਿਰ ਲੈਣ ਦੇਣ ਹੀ 12 ਸਾਲ ਤੇ ਖਾਲੀ ਬੱਚੇ ਦਾ ਦੋ ਨਾਲ ਹੀ ਹੁੰਦਾ ਜ਼ਿੰਦਗੀ ਜੀ ਜ਼ਿੰਦਗੀ ਦੇ ਨਾਲ ਨਾਲ ਸਾਰੀ ਹਾਰ ਸ਼ਾਹੀ ਹੈ ਇਸ ਕਰਕੇ ਨਾ ਇੱਕ ਇੱਕ ਚੀਜ਼ ਵੇਖੀ ਜਾਵੇ ਨਾ ਤੇ ਬਹੁਤ ਜ਼ਿਆਦਾ ਮਹਿੰਗਾਈ ਹੈ ਜੀ ਬਾਕੀ ਅੱਲਾਹ ਪਾਕ ਸਾਹਿਬ ਦੇ ਹਾਲਤ ਰਹਿਮ ਕਰਮ ਫਰਮਾਏ ਹੁਣ ਜੇ ਨਾ ਤੇ ਮੈਂ ਅੱਗ ਵੀ ਸੇਕ ਰਿਹਾਗਾ ਤੇ ਇਨਸ਼ਾਅੱਲਾ ਬਹਿਣ ਭਾਈਆਂ ਨਾਲ ਕਿਸੇ ਨੈਕਸਟ ਬੁਲਾ ਕੇ ਮੁਲਾਕਾਤ ਹੋਏਗੀ ਜਿਸ ਭੈਣ ਭਾਈ ਨੇ ਚਾਵਲ ਵਗੈਰਾ ਖਾਣੇ ਆ ਜਾਓ ਬਾਕੀ ਕੋਈ ਗੱਲ ਬੁਰੀ ਲੱਗੀ ਹੋਏ ਤਾਂ ਮਾਜ਼ਰਤ ਆਪਣਾ ਖਿਆਲ ਰੱਖਿਆ ਜੀ ਅੱਲਾਹ ਹਾਫਿਜ਼ ਅੱਲਾਹ ਹਾਫਿਜ਼।